एलियन देख लिया होंगे, इतना देखते इन्होंने कंट्रियों से ना रेसिज्म बहुत ज़्यादा आ गया बाहर किधर। ਇੰਫਰਾਸਟ੍ਰਕਚਰ ਆ ਉਹ ਬਹੁਤ ਪੁਰਾਣਾ ਵੀ ਬਣਿਆ ਹੋਇਆ ਤੇ ਨਵਾਂ ਵੀ ਬਣਿਆ ਹੋਇਆ, ਦੋਨਾਂ ਦਾ ਕੰਬੀਨੇਸ਼ਨ ਆ। ਹੁਣ ਤੁਸੀਂ ਆ ਮੇਰੇ ਸਾਹਮਣੇ ਦੇਖ ਸਕਦੇ ਹੋ ਕੋਈ ਸ਼ੋਰੂਮ ਆ, ਜਿਹੜੀ ਬਿਲਡਿੰਗ ਆ ਬਹੁਤ ਸੋਹਣੀ ਆ, ਮੀਨਸ ਇਹ ਲਾ ਲਓ ਵੀ ਬਹੁਤ ਪੁਰਾਣਾ ਸਿਸਟਮ ਬਣਿਆ ਹੋਇਆ ਇੱਥੇ। ਬਿਲਡਿੰਗਾਂ ਬਹੁਤ ਪੁਰਾਣੀਆਂ ਨੇ ਤੇ ਲੇਟੈਸਟ ਬਿਲਡਿੰਗਾਂ ਤਾਂ ਚਲੋ ਬਣਦੀਆਂ ਹੀ ਨੇ। ਇੱਥੇ ਆ ਕੇ ਤੁਹਾਨੂੰ ਥੋੜ੍ਹੀ ਜਿਹੀ ਵਿੰਟੇਜ ਜੀ ਫੀਲਿੰਗ ਆਉਂਦੀ ਆ। ਤੇ ਜਿੱਦਾਂ ਦੁਬਈ ਦੀ ਆਪਾਂ ਬਿਲਡਿੰਗ ਸਟਰਕਚਰ ਦੇਖਦੇ ਹਾਂ
ਤਾਂ ਉੱਥੇ ਸਾਰਾ ਕੁਝ ਨਵਾਂ। ਉੱਥੇ ਦੁਬਈ ਜਾ ਕੇ ਇਦਾਂ ਲੱਗਦਾ ਵੀ ਅਸੀਂ ਕਿਸੇ ਫਿਊਚਰਿਸਟਿਕ ਜਗ੍ਹਾ ਤੇ ਆ ਗਏ, ਮਤਲਬ ਕਿ ਟੋਟਲੀ ਅਪਡੇਟਡ ਬਿਲਡਿੰਗਸ ਨੇ ਉੱਥੇ, ਹੈ ਨਾ। ਤੇ ਬਸ ਬਾਕੂ ਦੇ ਵਿੱਚ ਇਦਾਂ ਆ, ਬਾਕੂ ਹੋ ਗਿਆ, ਰਸ਼ੀਆ ਹੋ ਗਿਆ, ਇਹ ਜਿਹੜਾ ਜਿੰਨਾ ਵੀ ਸੈਕਟਰ ਆ ਜਾ ਰਹੇ ਹਾਂ ਇਸ ਵਕਤ। ਤੇ ਇੱਥੇ ਸਾਹਮਣੇ ਸਾਨੂੰ ਇੱਕ ਬਿਲਡਿੰਗ ਜੀ ਦਿਖੀ ਆ, ਬਹੁਤ ਸੋਹਣੀ ਆ। ਉੱਥੇ ਅਸੀਂ ਕੁਛ ਫੋਟੋ ਖਿੱਚਾਂਗੇ, ਸੈਂਟਰ ਦੇ ਵਿੱਚ ਪਾਰਕ ਆਵੇ। ਤੇ ਬਸ ਫਿਲਹਾਲ ਆ ਚੀਜ਼ ਆ। ਅੱਜ ਹੈਗਾ ਸਾਡਾ ਡੇ 4 ਆ, ਪਤਾ ਨਹੀਂ ਡੇ 5 ਆ। ਤੇ ਕੱਲ੍ਹ ਨੂੰ ਸਾਡੀ ਹੈਗੀ ਬਾਕੂ ਟੂ ਡਾਇਰੈਕਟ ਫਲਾਈਟ ਟੂ ਨਿਊ ਦਿੱਲੀ। ਸੋ ਅੱਜ ਦਾ ਦਿਨ ਹੀ ਅਸੀਂ ਇੱਥੇ। ਕੱਲ੍ਹ ਦੁਪਹਿਰੇ 3 ਵਜੇ ਸਾਡੀ ਫਲਾਈਟ ਆ, 12 ਵਜੇ ਹੋਟਲ ਤੋਂ ਚੈੱਕਆਊਟ ਕਰਕੇ ਅਸੀਂ ਸਿੱਧਾ ਏਅਰਪੋਰਟ ਤੋਂ ਬਹਿਰੀਨ 2 ਘੰਟੇ ਦਾ ਸਟੇ ਓਵਰ, ਬਹਿਰੀਨ ਤੋਂ ਸਿੱਧਾ ਡਾਇਰੈਕਟ ਨਿਊ ਦਿੱਲੀ, ਉਹ ਤੋਂ ਬਾਅਦ ਸਿੱਧਾ ਘਰ। ਤੁਸੀਂ ਦੇਖ ਸਕਦੇ ਹੋ ਮਾਹੌਲ। ਪਹੁੰਚ ਗਏ ਸੈਂਟਰ 'ਚ।